ਉਹਨਾਂ ਦੀਆਂ ਘਰਵਾਲੀਆਂ ਮਨਮਰਜ਼ੀਆਂ ਕਰਦੀਆਂ ਜਿਹੜੇ ਮਰੇ ਹੋਏ ਨੇ ਜਿਹਦੀ ਘਰ ਚ ਨਹੀਂ ਮੰਨੀ ਦੀ ਉਹ ਆਪਣੇ ਆਪ ਨੂੰ ਮਰਦ ਕੌਮ ਦਾ ਹੱਕਦਾਰ ਕਿਵੇਂ ਆ ਰੱਖਣਾ ਕਰਵਾ ਚੌਥ ਦਾ ਵਰਤ ਤੇ ਕਹਿੰਦੀ 11 ਹਜ਼ਾਰ ਦਾ ਘੱਟ ਤੋਂ ਘੱਟ ਸੂਟ ਹੋਵੇ 11 ਹਜ਼ਾਰ ਦਾ ਘੱਟ ਤੋਂ ਘੱਟ ਤੇ ਨਾਲ ਨਾਲ ਆਰਡਰ ਛੱਪੀ ਜਾਂਦੇ ਨੇ 3 ਪਾ ਫੈਣੀਆਂ 12 ਕੇਲੇ ਤੇ ਇੱਕ ਸੇਰ ਡਿਲੀਸ਼ੀਅਸ ਸੇਬ ਸੇਬ ਆਮ ਨਹੀਂ ਜਿਹੜੇ ਮੂੰਹ ਚ ਪਾਇਆ ਖੁੱਟਣ ਨੂੰ ਕਹਿੰਦੇ ਡਿਲੀਸ਼ੀਅਸ ਸੇਬ ਇਹ ਬੀਬੀ ਨੂੰ ਵੀ ਨਾ ਲਾਉਣਾ ਪਵੇ ਰਾਤ ਲੰਘੀ ਤੇ ਬੀਬੀ ਨੇ ਅਲਾਰਮ ਕੀਤਾ ਵੀ ਝੁੱਡੂਆ ਸਵੇਰੇ ਪਾਣੀ ਦੀਆਂ 2 ਬਾਲਟੀਆਂ ਭਰਦੀ ਪਤਾ ਨਹੀਂ ਲਾਈਟ ਆਉਣੀ ਕਿ ਨਹੀਂ ਆਉਣੀ ਝੁੱਡੂਆ ਪਾਣੀ ਦੀਆਂ 2 ਬਾਲਟੀਆਂ ਭਰਦੀ ਪਤਾ ਨਹੀਂ ਲਾਈਟ ਆਉਣੀ ਕਿ ਨਹੀਂ ਆਉਣੀ ਪਾਣੀ ਭਰਿਆ ਬੀਬੀ ਨੇ ਫੈਣੀਆਂ ਵਾਲੀਆਂ ਤੇ ਥਾਲੀ ਚ ਪਾ ਕੇ ਠੰਡੀਆਂ ਕਰਕੇ ਮਾਈ ਦੀ ਧੀ ਤਿੰਨੇ ਦੇ ਤਿੰਨੇ ਪਾ ਫੈਣੀਆਂ ਛੱਕ ਗਈ ਮੈਂ ਜਿੱਥੇ ਵੀ ਛਾਨਾ ਮੈਂ ਤੁਹਾਡੇ ਕੋਲ ਆਇਆ ਮੇਰਾ ਸਹੀ ਢਿੱਲਾ ਕਿਤੇ ਮੈਨੂੰ ਦੇਸੀ ਕੋਈ 3 ਪਾ ਫੜੀਆਂ ਖਾ ਵੇਖਿਆ ਸ਼ਾਮ ਤੱਕ ਕਿਵੇਂ ਗੱਜਦਾ 3 ਪਾ ਫੜੀਆਂ ਖਾ ਗਈ ਅਜੇ ਬੀਬੀ ਦਾ ਵਰਤ ਹੈ 12 ਕੇਲਿਆਂ ਚੋਂ 9 ਕੇਲੇ ਕਹਿਣ ਲੱਗੀ ਵੀ ਇੱਕ ਕੇਲਾ ਤੇਰਾ ਇੱਕ ਗੁੱਡੀ ਦਾ ਇੱਕ ਕਾਕੇ ਦਾ ਤੇ ਬੰਦੇ ਨੇ ਮਾਂ ਉੱਪਰ ਝਾਕਿਆ ਤੇ ਕਹਿਣ ਲੱਗੀ 9 ਮੇਰੇ ਕਿਉਂਕਿ ਮੇਰਾ ਵਰਤ ਹੈ 12 ਚੋਂ 9 ਮੇਰਾ ਵਰਤ ਹੈ ਫਿਰ ਕਹਿੰਦੀ ਮੇਰੇ ਵੱਲ ਕੀ ਵੇਨਾ ਹੈ ਇਹਨਾਂ ਨੂੰ ਛਿੱਲ ਦੇ ਛਿੱਲੇ ਝੁੱਡੂ ਨੇ ਕਿਲੋ ਦੀ ਕਿਲੋ ਸੇਬ ਖਾ ਗਈ ਤੇ ਲੇਟੇ ਮਾਰਦੀ ਕਹਿਣ ਲੱਗੀ ਮੈਨੂੰ ਬੁਲਾਵੀ ਨਾ ਅੱਜ ਮੇਰਾ ਵਰਤ ਹੈ ਤੀਜਾ ਪੈਰ ਹੋਇਆ ਥਾਲੀਆਂ ਵਟਾਈਆਂ ਜਿਹੜਾ ਹੈਡ ਗ੍ਰੰਥੀ ਨੇ ਨਾ ਭਾਈ ਜਗਤਾਰ ਸਿੰਘ ਉਹ ਮੇਰੇ ਸ਼ਿਰਦ ਨੇ ਉਹ ਮੈਨੂੰ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਪੁੱਛਦੇ ਰਹਿੰਦੇ ਨੇ ਉਹ ਕਹਿੰਦੇ ਗਿਆਨੀ ਜੀ ਇਹਦਾ ਅਰਥ ਕੀ ਮੈਂ ਕਿਹਾ ਇਹਦਾ ਅਰਥ ਆ ਪਤੀ ਦਾ ਸਾਲ ਦਾ ਬੀਮਾ ਜਿਹੜਾ ਵਰਤ ਹੈ ਨਾ ਇਹਦਾ ਅਰਥ ਹੈ ਪਤੀ ਦਾ ਸਾਲ ਦਾ ਬੀਮਾ ਜੇ ਮੈਂ ਵਰਤ ਰੱਖਿਆ ਤੇ ਮੇਰਾ ਪਤੀ ਸਾਲ ਨਹੀਂ ਮਰੇਗਾ ਤੇ ਬੀਬੀ ਰੱਬ ਤੋਂ ਡਰੀ ਹੈ ਜੇ ਤੂੰ ਮਰ ਗਈ ਸਿਆਪਾ ਫਿਰ ਉਹ ਰਹਿ ਗਿਆ ਨਾ ਜੋੜੀਆਂ ਸੱਤ ਨਾਮ ਨਹੀਂ ਮੇਰੇ ਕਹਿਣ ਤੋਂ ਭਾਵ ਸਾਡੇ ਗੁਰੂ ਨੇ ਇਹਨਾਂ ਪਖੰਡਾਂ ਤੋਂ ਸਾਨੂੰ ਵਰਜਿਆ ਮੈਂ ਤੁਹਾਨੂੰ ਟਾਈਮ ਪਾਸ ਨਹੀਂ ਕਰ ਰਿਹਾ ਮੈਂ ਗੁਰੂ ਦਾ ਸੇਖ ਹਾਂ ਹਰਿਮੰਦਰ ਸਾਹਿਬ ਦਾ ਕਥਾ ਵਾਚਕ ਹਾਂ ਮੈਂ ਕਿਸੇ ਵਿਸ਼ੇ ਨੂੰ ਲੈ ਕੇ ਬੋਲਿਆ